ਗੱਡੀ ਵੀ ਬਾਹਰ ਪਾਰਕ ਸੀ, ਸਾਰੀ ਬਰਫ਼ ਨਾਲ ਭਰ ਗਈ ਹੋਣੀ ਹੈ। ਤੁਹਾਡੀ ਸ਼ਹਿਰ ਲੋ ਬਾਬਾ ਜੀ, ਇੱਥੇ ਤਾਂ ਬਹੁਤ ਹੀ ਬਰਫ਼ ਪੈ ਗਈ ਹੈ ਬਾਈ। ਇਹ ਉਹੀ ਸਟੇਸ਼ਨ ਹੈ ਜਿੱਥੋਂ ਮੈਂ ਗਿਆ ਸੀ ਘਰ ਵਾਲਾ। ਦਾ ਹਾਲ ਚੈੱਕ ਕਰੋ, ਬਰਫ਼ ਹਲੇ ਵੀ ਪੈ ਰਹੀ ਹੈ। ਉਹ ਗੱਡੀ ਵੀ ਬਾਹਰ ਪਾਰਕ ਸੀ, ਸਾਰੀ ਬਰਫ਼ ਨਾਲ ਭਰ ਗਈ ਹੋਣੀ ਹੈ ਜੀ। ਉਹ ਗੱਡੀ ਖਲੋਤੀ ਹੈ ਤੁਹਾਡੀ ਸ਼ਹਿਰ, ਕੱਲ ਦੀ ਖਲੋਤੀ ਹੈ। ਇਹਦਾ ਹਾਲ ਚੈੱਕ ਕਰ ਜਰਾ। ਲੈਟਸ ਸੀ। ਓਹ ਤੁਹਾਨੂੰ ਲਾਸਟ ਵੀਡੀਓ ਦਿਖਾਇਆ ਸੀ ਨਾ, ਗੱਡੀ ਬਾਹਰ ਖੜੀ ਕਰ ਜਾਓ ਤੇ ਕੀ ਹੁੰਦਾ। ਇਵੇਂ ਕਰਦੇ ਇਹਨੂੰ ਕਰਦੇ ਆ ਸਟਾਰਟ। ਉਹ ਬਾਬਾ ਜੀ ਹਰਸ਼ਾ ਜੰਮੀ ਪਈ ਹੈ ਤੇ ਹੱਥ ਵੀ ਜੰਮੀ ਜਾ ਰਹੇ ਨੇ। ਗਲਵਜ਼ ਪਾ ਕੇ ਤੇ ਇਹਨੂੰ ਜਿਹੜਾ ਨਾ ਹੁਣ ਸਾਫ਼ ਕਰਦੇ ਆ। ਗੱਡੀ ਦਾ ਹਾਲ ਚੈੱਕ ਕਰੋ ਜਰਾ। ਓਹ ਮੈਂ ਥੋੜਾ ਲੇਟ ਹੋ ਰਿਹਾ ਸੀ ਅਸਲ 'ਚ, ਕੱਲ ਟ੍ਰੇਨ ਫੜਦਾ। ਮੈਂ ਕਿਹਾ ਜਿਹੜਾ ਨਾ ਗੱਡੀ ਪਾਰ ਕਰ ਦਿੰਦੇ ਆ ਇੱਥੇ ਹੀ। ਚੈੱਕ ਕਰੋ ਜਰਾ, ਚੈੱਕ ਕਰੋ ਗੱਡੀ ਦਾ ਹਾਲ। ਉਹ ਮੈਂ ਸ਼ੀਸ਼ੇ ਚੈੱਕ करते साफ, बाकी जरा ना निज़ाम इंज ही रहने देने आपे और टूट जाएगी। कल परसों मौसम सही होएगा तो आपे और टूट जाएगी। एवं ही छड़ देंगे ज़्यादा। पिछे वाले भी जरा ना हीटर नाल टूट जाएगी। Okay. लो जी ना विंडशीट वाला हीटर लाया सी, उन्हें करती हर्षा साफ। इन्हू हम चलाने थोड़ा